सरकार ना लड़ रहे हैं, प्रशासन ना लड़ रहे हैं, पर कुछ जड़े शरारती अंसर आ वो साढ़े तो ही गुंडे लिया के साढ़े ते हमला करना चाहते आ। इन्हें च वो खड़ा हो गया, जो कोई नहीं निबरना, मतलब उन्हें कहना शुरू करता ये तो ही उन्होंने जिहड़े शरारती अंसर सर जिहड़ा इन्हां दी पहला तो व्यूतबंदी की हुई सी। ये बंदे मेरे गल पै गए, इन्होंने मेरे नाल कुटमार भी की, मैं तीन पैरों की गलां कड़ियां। विचों जरा पांच सत्त बार उन्हें जरा सू रोकता तो इन माड़ी शब्दावली भी उन्हें बड़ी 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 माड़ी ज्यादा शब्दावली जी उन्हें बोली आ जथेबंदी के जड़े खिलाफ। और जोड़ा है जोड़ा ये एलीगेशन लगा रहे हैं कि इन्हें पार्टी खिलाफ़ बोलिया, मैं किस तरह का ये बंदा जाके कसम चक दे गुरुद्वारे के कि मैं इन्हों के खिलाफ़ ज मेरे किसी भी बंदे वालों किसी तरह की कोई पहला पहल की गई है तो मैं दिन तरह मेरे तो जो मर्जी कार्रवाई की जाए। उन्होंने शराब पीती हुई दो दो चार उन्होंने जोड़े है वो भी जोड़े कि एक नौजवान सके तो दारू पीती उन्होंने तो माड़ा चंगा बोले उस तो बाद पुलिस उत्थे लै गई अपने परे। इस बंदे ने जो मेरे नाल बदतमीजी की है, मैं बुला के पंचायत से मेरे जेडे नाल साथी हैं उन्होंने बदतमीजी की है, इन बंदी कानूनी कार्रवाई की जाए। तो हूँ जो उन्होंने 40-50 गुंडे बुला के उन्होंने को हथियार भी है तो सानू ये लगता भी उन्होंने असला भी हो सकता वा। मैं इन्हों की जी कमेटी है उन्होंने भी मैं अपील करना कि यहोजे बंदे जेकर आपकी कमेटी में रखोगे तो थोड़ी कमेटी की बदनामी होगी, आम लोगों की साढ़े सरपंचों की यार कदर नहीं हैगी तो फिर आम लोगों का कि बिहेव करते हो। तो 1.5 घंटा हो गया पुलिस आई हुई आ, वह सीधे तौर पर कह रहा भी अं इन्हों कुटना ही कुटना, अं धरना इतों चुका ही चुका, वो लड़ाई करने के मूड कर रही है, पर पुलिस आ पुलिस उन्होंने इतों खदेड़ नहीं रही। हूँ जे बंदे मैं मंगवाए ने मैं भी धरना लाने की कोशिश कर रहा कि मैं भी इन्होंने खिलाफ़ इन्हों की पार्टी के खिलाफ़ धरना लावगा जदों तक मैं इंसाफ नहीं मिल जाता। फाजिलका के थे कलंधर टोल प्लाजा के किसान मजदूर संघर्ष कमेटी के धरने के दौरान चल रही पंचायत के विच पै गया रौला, दोवां धिरां वल्लों एक दूजे ते लगाए जा रहे गंभीर आरोप। फाजिलका के थे कलंधर टोल प्लाजा के किसान मजदूर संघर्ष कमेटी का धरना चल रहा है, जिस दौरान एक परिवार की पंचायती करवाउण नूं लैके धरने के विच रौला पै गया अते दोवां धिरां वल्लों हुण एक दूजे ते आरोप लगाए जा रहे हैं। किसान मजदूर संघर्ष कमेटी के जिला प्रधान जगदीप सिंह मनसा का कहना है कि धरने के दौरान पंचायत करवाई जा रही थी, दो परिवारों का मसला हल करवाया जा रहा है, जिस दौरान दूजे धिर वालों उन्होंने नाल बदसलूकी की गई और जत्थेबंदी के खिलाफ अपशब्द बोले गए, जिसके चलद उन्होंने रोष पाया जा रहा है। जगदीप सिंह मनसा वालों इस मामले के कार्रवाई की मांग की जा रही है। मामला यह है जी, अं जो टूल प्लाजे से धरना ला के बैठे हुए हैं, हर एक वर्ग लिए लड़ रहे हैं, असी तो सरकार लड़ रहे हैं, प्रशासन लड़ रहे हैं, पर कुछ जोड़े शरारती अंसर आ
ਉਹ ਸਾਡੇ ਤੋਂ ਹੀ ਗੁੰਡੇ ਲਿਆ ਕੇ ਤੇ ਸਾਡੇ ਤੇ ਹੀ ਹਮਲਾ ਕਰਨਾ ਚਾਹੁੰਦੇ ਆ। ਅੱਜ ਦਾ ਮਸਲਾ ਕੀ ਹੋਇਆ ਜੀ, ਇੱਕ ਸਰ ਕੋਈ ਆਪਸੀ ਕੋਈ ਕਿਸੇ ਦਾ ਲੜਾਈ ਝਗੜਾ ਸੀਗਾ, ਕੋਈ ਮੀਆਂ ਬੀਬੀ ਦੇ ਸੀਗਾ, ਉਹਦੇ ਵਿੱਚ ਜਿਹੜਾ ਪਿੰਡ ਮਾਲਮ ਤੋਂ ਸੀਗਾ ਸਰਪੰਚ ਆ ਸਾਬਕਾ ਸਰਪੰਚ ਜਿੰਦਰ ਸਿੰਘ, ਉਹ ਪੰਚਾਇਤ ਦੇ ਵਿੱਚ ਆਇਆ ਤੇ ਅਸੀਂ ਦੋਨਾਂ ਧਿਰਾਂ ਨੂੰ ਜਿਹੜਾ ਬਿਠਾਇਆ, ਬਿਠਾ ਕੇ ਜਦੋਂ ਕੁੜੀ ਨੂੰ ਅਸੀਂ ਪੁੱਛਣਾ ਸ਼ੁਰੂ ਕੀਤਾ ਵੀ ਭੈਣ ਮੇਰੀ ਆ ਦੱਸੋ ਕੀ ਗੱਲਬਾਤ ਆ, ਉਹ ਵਿੱਚੋਂ ਜਿਹੜਾ 5-7 ਵਾਰੀ ਉਹਨੇ ਜਿਹੜਾ ਸਾਨੂੰ ਰੋਕਤਾ ਤੇ ਇੰਨੀ ਮਾੜੀ ਸ਼ਬਦਾਵਲੀ ਵੀ ਉਹਨੇ ਬੜੀ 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 ਮਾੜੀ ਜ਼ਿਆਦਾ ਸ਼ਬਦਾਵਲੀ ਜਿਹੜੀ ਉਹਨੇ ਬੋਲੀ ਆ ਜਥੇਬੰਦੀ ਦੇ ਜਿਹੜੇ ਖਿਲਾਫ। ਹੁਣ ਗੱਲ ਕੀਤੀ ਜਾਵੇ ਤਾਂ ਉੱਥੋਂ ਜਿਹੜਾ ਉਹ ਆਪਦੇ ਜਿਹੜੇ ਥੋੜ੍ਹੀ ਗਰਮਾਈ ਪੈਦਾ ਹੋ ਗਈ ਉੱਥੋਂ, ਉਹ ਉਹਨਾਂ ਨੇ ਸ਼ਰਾਬ ਪੀਤੀ ਹੋਈ, ਦੋ ਚਾਰ ਉਹਨਾਂ ਨਾਲ ਜਿਹੜੇ ਹੈਗੇ ਸੀਗੇ ਉਹ ਵੀ ਜਿਹੜੇ ਕਿ ਇੱਕ ਨੌਜਵਾਨ ਸੀਗੇ ਅਤੇ ਦਾਰੂ ਪੀਤੀ ਉਹਨਾਂ ਦੀ, ਤਾਂ ਮਾੜਾ ਚੰਗਾ ਬੋਲੇ, ਉਸ ਤੋਂ ਬਾਅਦ ਪੁਲਿਸ ਉੱਥੇ ਲੈ ਗਈ ਆਪਣੇ ਪਰੇ, ਅਤੇ ਹੁਣ ਜਿਹੜਾ ਉਹਨਾਂ ਨੇ 40-50 ਗੁੰਡੇ ਬੁਲਾ ਕੇ ਉਹਨਾਂ ਕੋਲ ਹਥਿਆਰ ਵੀ ਹੈਗੇ ਆ, ਅਤੇ ਸਾਨੂੰ ਇਹ ਲੱਗਦਾ ਵੀ ਉਹਨਾਂ ਕੋਲ ਅਸਲਾ ਵੀ ਹੋ ਸਕਦਾ ਵਾ, ਅਤੇ 1.5 ਘੰਟਾ ਹੋ ਗਿਆ ਪੁਲਿਸ ਆਈ ਹੋਈ ਆ, ਉਹ ਸਿੱਧੇ ਤੌਰ 'ਤੇ ਕਹਿ ਰਿਹਾ ਵੀ ਅਸੀਂ ਇਹਨਾਂ ਨੂੰ ਕੁੱਟਣਾ ਹੀ ਕੁੱਟਣਾ, ਅਸੀਂ ਧਰਨਾ ਇੱਥੋਂ ਚੁਕਾਉਣਾ ਹੀ ਚੁਕਾਉਣਾ, ਉਹ ਲੜਾਈ ਕਰਨ ਦੇ ਮੂਡ ਕਰ ਰਹੀ ਆ, ਪਰ ਪੁਲਿਸ ਆ ਪੁਲਿਸ ਉਹਨਾਂ ਨੂੰ ਇੱਥੋਂ ਖਦੇੜ ਨਹੀਂ ਰਹੀ, ਅਤੇ ਅਸੀਂ ਮੰਗ ਕਰਦੇ ਵੀ ਇਹਨਾਂ ਨੂੰ ਖਦੇੜਿਆ ਜਾਵੇ, ਜੇ ਕੋਈ ਇੱਥੇ ਸਥਿਤੀ ਤਣਾਅਪੂਰਨ ਹੁੰਦੀ ਆ ਜਾਂ ਕੋਈ ਲੜਾਈ ਝਗੜਾ ਹੁੰਦਾ ਵਾ ਤਾਂ ਉਹਦਾ ਸਾਰਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ। ਅਸੀਂ ਬੇਨਤੀ ਕਰਦੇ ਹਾਂ ਫਾਜ਼ਿਲਕਾ ਦੇ SSP ਸਾਹਿਬ ਅੱਗੇ ਵੀ, ਫਾਜ਼ਿਲਕਾ ਪੁਲਿਸ ਪ੍ਰਸ਼ਾਸਨ ਅੱਗੇ ਵੀ, ਇਹਨਾਂ ਸ਼ਰਾਰਤੀ ਅੰਸਰਾਂ ਨੂੰ ਜਿਨ੍ਹਾਂ ਕੋਲ ਹਥਿਆਰ ਆ, ਨਜਾਇਜ਼ ਹਥਿਆਰ ਆ ਜਾਂ ਕੋਈ ਕਿਸੇ ਤਰ੍ਹਾਂ ਦਾ ਹਥਿਆਰ ਆ, ਉਹਨਾਂ ਨੂੰ ਫੜ ਕੇ ਥਾਣੇ ਲੈ ਕੇ ਜਾਣ ਅਤੇ ਇਹਨਾਂ ਨੂੰ ਇੱਥੋਂ ਜਿਹੜਾ ਖਦੇੜਨ, ਤਾਂ ਜੋ ਜਿਹੜਾ ਧਰਨਾ ਆ ਹਰ ਇੱਕ ਵਰਗ ਲਈ ਅਸੀਂ ਲੜ ਰਹੇ ਹਾਂ, ਇਹ ਧਰਨਾ ਜਿਹੜਾ ਇੱਦਾਂ ਹੀ ਸ਼ਾਂਤੀਪੂਰਵਕ ਚੱਲਦਾ ਰਹੇ। ਇਹ ਜਿਹੜਾ ਆਪਦੇ ਆਪ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿਸੇ ਪਾਰਟੀ ਦੇ, ਬਾਕੀ ਆਪਦੇ ਆਪ ਨੂੰ ਸਾਬਕਾ ਜਿਹੜਾ ਸਰਪੰਚ ਦੱਸ ਰਿਹਾ ਅਤੇ ਨਾਲ ਦੀ ਨਾਲ ਆਪਾਂ ਨੂੰ ਪਤਾ ਨਹੀਂ ਕਿਹੜੇ ਪਾਰਟੀ ਦਾ ਬਲਾਕ ਪ੍ਰਧਾਨ ਦੱਸ ਰਿਹਾ ਵਾ। ਠੀਕ ਹੈ। ਉਧਰ ਇਸ ਮਾਮਲੇ ਦੇ ਵਿੱਚ ਦੂਜੀ ਧਿਰ ਦੇ ਨਾਲ ਵੀ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਕਈ ਤਰ੍ਹਾਂ ਦੇ ਆਰੋਪ ਲਗਾਏ ਹਨ। ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਪੰਚਾਇਤ ਦੇ ਲਈ ਧਰਨੇ ਦੇ ਵਿੱਚ ਬੁਲਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਗਾਲਾਂ ਕੱਢੀਆਂ ਗਈਆਂ ਅਤੇ ਕੁੱਟਮਾਰ ਵੀ ਕੀਤੀ ਗਈ, ਜਿਸ ਦੇ ਚੱਲਦਿਆਂ ਉਹ ਹੁਣ ਪੁਲਿਸ ਨੂੰ ਸ਼ਿਕਾਇਤ ਦੇ ਕੇ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਵੀ ਬੰਦੇ ਬੁਲਾਏ ਗਏ ਹਨ ਅਤੇ ਉਹ ਵੀ ਧਰਨੇ ਦੀ ਤਿਆਰੀ ਵਿੱਚ ਹਨ। ਉਹਨਾਂ ਨੇ ਕਿਹਾ ਉਹਨਾਂ ਵੱਲੋਂ ਜਥੇਬੰਦੀ ਦੇ ਖਿਲਾਫ ਧਰਨਾ ਦਿੱਤਾ ਜਾਏਗਾ। ਜੀ ਮੈਂ ਛਿੰਦਰ ਸਿੰਘ ਸਰਪੰਚ ਜੀ ਪਿੰਡ ਚੱਕ ਬਲੋਚਾ ਮਾਹਲਮ ਤੋਂ। ਇਹ ਜੀ ਘਟਨਾ ਹੈ, ਪਿੱਛੇ ਸਾਡੇ ਪਿੰਡ ਦਾ ਕੋਈ ਮੈਟਰ ਸੀਗਾ, ਮੁੰਡੇ ਦਾ ਨਾਮ ਬੱਬੂ ਹੈ ਔਰ ਉਹ ਤੇਜਾ ਰੋਹਿਲਾ 'ਚ ਵਿਆਹ ਹੋਇਆ ਔਰ ਕੁੜੀ ਔਰ ਮੁੰਡਾ ਦੋਨਾਂ ਮੀਆਂ ਵੀ ਦਾ ਕੋਈ ਰੌਲਾ ਪੈ ਗਿਆ ਸੀ ਔਰ ਥਾਣੇ ਤੱਕ ਵੀ ਗੱਲ ਗਈ ਸੀ। ਥਾਣੇ ਵਾਲੇ ਨੇ ਪੰਚਾਇਤ ਦੀ ਡਿਊਟੀ ਲਗਾਈ ਕਿ ਤੁਸੀਂ ਇਹਨਾਂ ਨੂੰ ਸੁਲਝਾ ਦਿਓ ਰੌਲਾ। ਪਿਛਲੇ ਹਫ਼ਤੇ ਵੀ ਮੈਂ ਇਹਨਾਂ ਨੂੰ ਫੋਨ ਕਰਿਆ, ਉਹ ਕੁੜੀ ਦੇ ਮਾਂ ਜਿਹੜੇ ਪਿਓ ਨੇ ਉਹਨਾਂ ਮੈਨੂੰ ਟਾਈਮ ਦਿੱਤਾ ਕਿ ਤੁਸੀਂ ਫਾਜ਼ਿਲਕਾ ਧਰਨੇ 'ਚ ਆ ਜਾਓ ਔਰ ਮੈਂ ਉਹਨਾਂ ਨੂੰ ਸਮਝਾਇਆ ਕਿ ਜਿਹੜਾ ਫਾਜ਼ਿਲਕਾ 'ਚ ਜਿਹੜਾ ਧਰਨਾ ਹੈ, ਧਰਨੇ ਹੱਲ ਨਹੀਂ ਹੁੰਦੇ, ਇਹ ਰੌਲੇ ਜਿਹੜੇ ਘਰਾਂ 'ਚ ਨਿਬੇੜੇ ਜਾਂਦੇ ਨੇ। ਪਰ ਇਹਨਾਂ ਦਾ ਜਿਹੜਾ ਇੱਕ ਜ਼ਿਲ੍ਹਾ ਪ੍ਰਧਾਨ ਬਣਾਇਆ ਹੋਇਆ ਨਾ ਜਗਦੀਪ ਸਿੰਘ ਜਾਂ ਕੁਛ ਇਸ ਤਰ੍ਹਾਂ ਨਾਂ ਹੈ, ਉਸ ਬੰਦੇ ਨੇ ਮੇਰੇ ਨਾਲ ਉਦੋਂ ਵੀ ਗੱਲ ਕੀਤੀ, ਕਹਿੰਦਾ ਨਹੀਂ ਜੇ ਤੂੰ ਨਿਬੇੜਨੀ ਹੈ ਤਾਂ ਤੈਨੂੰ ਧਰਨੇ 'ਤੇ ਆਉਣਾ ਪੈਣਾ, ਕਿਉਂਕਿ ਉਹਨਾਂ ਨੇ ਇਕੱਠ ਕਰਨ ਵਾਸਤੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਮਜਬੂਰ ਕੀਤਾ ਹੋਇਆ ਕਿ ਉਹਨਾਂ ਦੇ ਰੌਲੇ ਜਿਹੜੇ ਕਹਿੰਦੇ ਧਰਨੇ 'ਤੇ ਹੀ ਨਿਬੇੜੇ ਜਾਣ। ਅੱਜ ਵੀ ਸੇਮ, ਕੱਲ੍ਹ ਇਹਨਾਂ ਮੈਨੂੰ ਟਾਈਮ ਦਿੱਤਾ ਸੀ ਉੱਥੇ ਪਿੰਡ ਦਾ, ਪਰ ਅੱਜ ਜਦੋਂ ਮੈਂ ਆਪਦੇ ਪਰਿਵਾਰਕ ਮੈਂਬਰਾਂ ਨਾਲ ਔਰ ਜਿਹੜੇ ਲੜਕੇ ਦੇ ਪਰਿਵਾਰਕ ਮੈਂਬਰਾਂ ਨਾਲ ਤਿਆਰ ਹੋ ਕੇ ਇੱਧਰ ਆ ਰਿਹਾ ਸੀ ਅਤੇ ਇਹਨਾਂ ਨੇ ਫੋਨ ਕਰਕੇ ਮੈਨੂੰ ਇੱਥੇ ਹੀ ਰੋਕ ਲਿਆ ਅਤੇ ਕਿਹਾ ਕਿ ਤੁਸੀਂ ਇੱਥੇ ਜਿਹੜਾ ਆਪਾਂ ਧਰਨਾ ਜਿਹੜਾ ਇੱਥੋਂ ਲਾਗੇ ਕਿਸੇ ਕਾਰ ਦੇ ਵਿੱਚ ਬੈਠ ਜਾਂਦੇ ਹਾਂ ਧਰਨੇ ਤੋਂ ਬਾਅਦ। ਮੈਂ ਤਾਂ 1.25 ਘੰਟੇ ਇੱਥੇ ਖੜ੍ਹਾ ਰਿਹਾ, ਅੱਧੇ 1.25 ਘੰਟੇ ਬਾਅਦ ਜਦੋਂ ਇਹਨਾਂ ਨੇ ਧਰਨਾ ਚੱਕਿਆ ਅਤੇ ਇਹਨਾਂ ਨੇ ਸਾਨੂੰ ਬੁਲਾਇਆ ਕਿ ਆਪਾਂ ਜਿਹੜਾ ਰੌਲਾ ਨਿਬੇੜਨੇ ਆ ਔਰ ਇਹ ਸਾਨੂੰ ਪਿੱਛੇ ਟੈਂਟ 'ਚ ਲੈ ਗਏ। ਉਦੋਂ ਵੀ ਮੈਂ ਕਿਹਾ ਯਾਰ ਇਹ ਧਰਨਾ ਆਪਾਂ ਇੱਥੇ ਕਿਉਂ, ਇਹ ਕੁੜੀ ਦਾ ਮੈਟਰ ਆਪਾਂ ਇੱਥੇ ਕਿਉਂ ਨਿਬੇੜਨਾ। ਕਹਿੰਦੇ ਨਹੀਂ ਜੀ 4 ਬੰਦੇ ਤੁਸੀਂ ਬਿਠਾ ਦਿਓ, 4 ਅਸੀਂ ਬਿਠਾ ਦਿੰਦੇ ਹਾਂ। ਇਹਨਾਂ ਨੇ 4-4 ਬੰਦੇ ਬਿਠਾ ਲਏ। ਜਦੋਂ ਗੱਲਬਾਤ ਅਜੇ ਸ਼ੁਰੂ ਹੀ ਕਰਨ ਲੱਗੇ ਸੀ ਕਿ ਇਹ ਜਗਦੀਪ ਸਿੰਘ ਨਾਂ ਦਾ ਜਿਹੜਾ ਵਿਅਕਤੀ ਆਇਆ ਆਪਦੇ ਆਪ ਨੂੰ ਜ਼ਿਲ੍ਹਾ ਪ੍ਰਧਾਨ ਕਹਾਉਂਦਾ, ਉਹ ਆ ਕੇ ਬਹਿ ਗਿਆ ਔਰ ਬਹਿ ਕੇ ਕੁੜੀ ਨੂੰ ਕੁਐਸਚਨ ਪੁੱਟ ਕਰਨ ਲੱਗ ਗਿਆ। ਮੈਂ ਬੋਲਣ ਦੀ ਕੋਸ਼ਿਸ਼ ਕੀਤੀ, ਉਹਨੇ ਮੈਨੂੰ ਬੋਲਣ ਨਹੀਂ ਦਿੱਤਾ, ਚੁੱਪ ਯਾਰ, 2 ਵਾਰੀ ਬੋਲਿਆ ਨਾ ਜੀ। ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਕੁੜੀ ਨੇ ਐਲੀਗੇਸ਼ਨ ਲਾਇਆ ਕਿ ਮੇਰੇ 'ਤੇ ਰਜਾਈ ਪਾ ਕੇ ਜਿਹੜੇ ਲੜਕੇ ਵਾਲੇ ਨੇ ਮੈਨੂੰ ਕੁੱਟਮਾਰ ਕਰਦੇ ਨੇ, ਔਰ ਮੈਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਉਹ ਗੱਲ ਸਹੀ ਹੈ ਜਾਂ ਗਲਤ ਹੈ, ਤੁਸੀਂ ਇਹ ਕਲੀਅਰ ਕਰੋ ਇੱਥੇ। ਔਰ ਉਹਨੇ ਮੈਨੂੰ ਕਹਿਤਾ ਯਾਰ ਤੂੰ ਕੌਣ ਪੁੱਛਣ ਵਾਲਾ ਹੁੰਦਾ, ਤੇ ਮੈਂ ਕਿਹਾ ਯਾਰ ਜੀ ਇਹੀ ਸ਼ਬਦ ਮੈਂ ਤੈਨੂੰ ਬੋਲਾਂ ਵੀ ਤੂੰ ਕੌਣ ਪੁੱਛਣ ਵਾਲਾ ਹੁੰਦਾ, ਫਿਰ ਕਿਉਂ ਵੇ? ਇੰਨੇ 'ਚ ਉਹ ਖੜਾ ਹੋ ਗਿਆ, ਜਾਓ ਕੋਈ ਨਹੀਂ ਨਿਬੜਨਾ, ਮਤਲਬ ਉਹਨੇ ਕਹਿਣਾ ਸ਼ੁਰੂ ਕਰਤਾ। ਇਹ ਤੋਂ ਹੀ ਉਹਨਾਂ ਦੇ ਜਿਹੜੇ ਸ਼ਰਾਰਤੀ ਅਨਸਰ ਸਰ ਜਿਹੜਾ ਇਹਨਾਂ ਦੀ ਪਹਿਲਾਂ ਤੋਂ ਹੀ ਵਿਉਤਬੰਦੀ ਕੀਤੀ ਹੋਈ ਸੀ, ਇਹ ਬੰਦੇ ਮੇਰੇ ਗੱਲ ਪੈ ਗਏ, ਇਹਨਾਂ ਨੇ ਮੇਰੇ ਨਾਲ ਕੁੱਟਮਾਰ ਵੀ ਕੀਤੀ, ਮੈਨੂੰ ਧੀਆਂ ਭੈਣਾਂ ਦੀ ਗਾਲਾਂ ਕੱਢੀਆਂ ਔਰ ਜਿਹੜਾ ਹੈਗਾ ਜਿਹੜਾ ਇਹ ਐਲੀਗੇਸ਼ਨ ਲਗਾ ਰਹੇ ਨੇ ਕਿ ਇਹਨਾਂ ਨੇ ਪਾਰਟੀ ਖਿਲਾਫ਼ ਬੋਲਿਆ, ਮੈਂ ਕਿਸੇ ਤਰ੍ਹਾਂ ਦਾ ਇਹ ਬੰਦਾ ਜਾ ਕੇ ਕਸਮ ਚੱਕ ਦੇਵੇ ਗੁਰਦੁਆਰੇ ਦੇ ਵਿੱਚ ਕਿ ਮੈਂ ਇਹਨਾਂ ਦੇ ਖਿਲਾਫ਼ ਜਾਂ ਮੇਰੇ ਕਿਸੇ ਵੀ ਬੰਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪਹਿਲਾਂ ਪਹਿਲ ਕੀਤੀ
ਤਾਂ ਮੈਂ ਦੇਣੇ ਦਰਾ ਮੇਰੇ ਤੋਂ ਜੋ ਮਰਜ਼ੀ ਕਾਰਵਾਈ ਕੀਤੀ ਜਾਵੇ ਪਰ ਇਸ ਬੰਦੇ ਨੇ ਜਿਹੜਾ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਮੈਨੂੰ ਬੁਲਾ ਕੇ ਪੰਚਾਇਤ 'ਚ ਅਤੇ ਮੇਰੇ ਜਿਹੜੇ ਨਾਲ ਸਾਥੀ ਨੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਹੈ ਇਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਦੀ ਜਿਹੜੀ ਕਮੇਟੀ ਹੈ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਬੰਦੇ ਤੁਸੀਂ ਜੇਕਰ ਆਪਦੀ ਕਮੇਟੀ ਵਿੱਚ ਰੱਖੋਗੇ ਤਾਂ ਤੁਹਾਡੀ ਕਮੇਟੀ ਦੀ ਬਦਨਾਮੀ ਹੋਵੇਗੀ ਆਮ ਲੋਕਾਂ ਦੀ ਸਾਡੇ ਸਰਪੰਚਾਂ ਦੀ ਯਾਰ ਕਦਰ ਨਹੀਂ ਹੈਗੀ ਤਾਂ ਫਿਰ ਆਮ ਲੋਕਾਂ ਨਾਲ ਤਾਂ ਕਿਹੋ ਜਿਹਾ ਬਿਹੇਵ ਕਰਦੇ ਹੋਣਗੇ ਗੁੰਡਾਗਰਦੀ ਦਾ ਆਰੋਪ ਲਗਾਇਆ ਜਾ ਰਿਹਾ ਕਿ ਗੁੰਡਾਗਰਦੀ ਕੀਤੀ ਗਈ ਹੈ ਕਿ ਸ਼ਰਾਬ ਪੀ ਕੇ ਮਤਲਬ ਕੁਝ ਲੋਕ ਆਏ ਸੀ ਇਹਨੂੰ ਲੈ ਕੇ ਕੀ ਕਹੋਗੇ ਦੇਖੋ ਸਰ ਮੈਂ ਇੱਥੇ ਕੈਮਰੇ ਚੱਲਦੇ ਪਏ ਨੇ ਮੇਰੇ ਨਾਲ ਜਿਹੜੇ ਪਹਿਲਾਂ ਬੰਦੇ ਆਏ ਨਾ ਜੀ ਤੁਸੀਂ ਉਹਨਾਂ ਦਾ ਟੈਸਟ ਕਰਵਾ ਲਓ ਮੇਰਾ ਟੈਸਟ ਕਰਵਾ ਲਓ ਜੇ ਸਾਡੇ ਵਿੱਚੋਂ ਕਿਸੇ ਨੇ ਵੀ ਸ਼ਰਾਬ ਪੀਤੀ ਹੋਵੇ ਹੁਣ ਜਿਹੜੇ ਬੰਦੇ ਮੈਂ ਮੰਗਵਾਏ ਨੇ ਮੈਂ ਵੀ ਧਰਨਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਵੀ ਇਹਨਾਂ ਦੇ ਖਿਲਾਫ ਇਹਨਾਂ ਦੀ ਪਾਰਟੀ ਦੇ ਖਿਲਾਫ ਧਰਨਾ ਲਾਵਾਂਗਾ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲ ਜਾਂਦਾ ਪੁਲਿਸ ਪ੍ਰਸ਼ਾਸਨ ਕੋਲ ਮੈਂ ਇਹ ਅਗਰ ਇਹ ਦਰਖਾਸਤ ਲਾਈ ਹੈ ਉਹਨਾਂ ਨੂੰ ਕਿਹਾ ਜਾਂ ਤਾਂ ਮੈਨੂੰ ਇਨਸਾਫ ਦਿੱਤਾ ਜਾਵੇ ਜੋ ਮੇਰੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ ਹੈ ਮੇਰੇ ਨਾਲ ਜੋ ਇਹਨਾਂ ਨੇ ਮਾੜਾ ਬਿਹੇਵ ਕੀਤਾ ਉਹਦਾ ਮੈਨੂੰ ਇਨਸਾਫ ਦਿੱਤਾ ਜਾਵੇ ਔਰ ਜਿਹੜਾ ਇਹ ਬੰਦਾ ਹੈ ਉਸ ਦੀ ਕਿਸਾਨ ਮਜ਼ਦੂਰ ਕਮੇਟੀ ਪੰਜਾਬ ਜਿਹੜੀ ਸਾਂਝਾ ਇਹਨਾਂ ਮੋਰਚਾ ਉਹਨਾਂ ਤੋਂ ਵੀ ਮੈਂ ਇਨਸਾਫ ਦੀ ਮੰਗ ਕਰਦਾ ਕਿ ਇਹੋ ਜਿਹੇ ਬੰਦੇ ਨੂੰ ਸਸਪੈਂਡ ਕਰਕੇ ਤੁਰੰਤ ਸਸਪੈਂਡ ਕਰਕੇ ਇਹਦੀ ਥਾਂ ਤੇ ਕੋਈ ਉਹੋ ਜਿਹਾ ਬੰਦਾ ਲਾਇਆ ਜਾਵੇ ਜਿਹੜਾ ਲੋਕਾਂ ਦੇ ਭਲੇ ਲਈ ਕੰਮ ਕਰ ਸਕੇ ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ ਤਾਂ ਪੁਲਿਸ ਦਾ ਕੀ ਕਹਿਣਾ ਹੈ ਪੁਲਿਸ ਨੂੰ ਅਜੇ ਸ਼ਿਕਾਇਤ ਨਹੀਂ ਕੀਤੀ ਮੈਂ ਪਹਿਲਾਂ ਅਜੇ ਮੈਂ ਆਪਣੇ ਜਿਹੜੇ ਮੇਰੇ ਕਮੇਟੀ ਦੇ ਮੇਰੇ ਕਾਂਗਸ ਪਾਰਟੀ ਜਿਹੜੇ ਵਰਕਰ ਨੇ ਜਾਂ ਮੇਰੇ ਲੀਡਰ ਸਾਹਿਬਾਨ ਨੇ ਮੈਂ ਉਹਨਾਂ ਨੂੰ ਬੁਲਾਇਆ ਉਹਨਾਂ ਨਾਲ ਸਲਾਹ ਕਰਕੇ ਜਿਹੜੀ ਅਸੀਂ ਅਗਲੀ ਕਾਰਵਾਈ ਅਰੰਭਾਂਗੇ ਕਿਉਂਕਿ ਇਹਨਾਂ ਨੇ ਸਾਡੀ ਪਾਰਟੀ ਦੇ ਖਿਲਾਫ ਦਿਸ਼ਾਂ ਦੇ ਖਿਲਾਫ ਵੀ ਬੋਲਿਆ ਔਰ ਮੇਰੀ ਸ਼ਾਨ ਦੇ ਖਿਲਾਫ ਵੀ ਇਹਨਾਂ ਸ਼ਬਦ ਬੋਲੇ ਨੇ ਔਰ ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਹੈ ਕੁੱਟਮਾਰ ਵੀ ਕੀਤੀ ਹੈ ਜੀ